सत श्री अकाल जी। जी पंजाब हरियाणा हिमाचल देख रहे सर दर्शकों का स्वागत है ते मैं हां तुहाडे नाल कृष्ण सिंह। सो चर्चा कर रहे हैं अज धार्मिक मुद्दे ते असी चर्चा करांगे। भाई रणजीत सिंह ढड्डियां वाला सिख प्रचारक ने सो काफ़ी लंबे समय तो विवाद पखिया होया। सो ढड्डियां वाला ते कुछ सिख जथेबंदियों का इल्जाम है कि भाई रणजीत सिंह ढड्डियां वाला गलत तरीके प्रचार करते हैं, पर रणजीत सिंह ढड्डियां वाला की दलील है कि मेरे दे खिलाफ साजिश हो रही है। सो इस साजिश में लैके कई तरह के जिक्र होंगे। सो कितना कितने होना देखा जाए तो जथेदार श्री अकाल तख्त साहब के वालों पांच मैंबरी कमेटी का भी गठन किया गया कि इस मसले को सुलझा लिया जाए, पर भाई रणजीत सिंह ढड्डियां वाला की दलील है कि वह पांच मैंबरी कमेटी के सामने पेश नहीं होंगे। जबकि जथेदार श्री अकाल तख्त साहब का बयान बीते दिन ही सामने आया, उन्होंने कहा कि ढड्डियां वाला पेश होना चाहिए। साड़ी टीम के वलों सिख प्रचारक भाई रणजीत सिंह ढड्डियां वाला दे नाल भी गलबात की गई ते जथेदार श्री अकाल तख्त साहब ज्ञानी हरप्रीत सिंह दे नाल भी गलबात की गई। सो वखरो वखे बयान जड़े सामने आए दोहां पासे तो। सानेवाल विच मेरे ते होए हमले की जथेदारा ने निखेधी नहीं की। सिख प्रचारक रणजीत सिंह ढड्डियां वाला का बयान से जिस ते नाराजगी जाहिर की ढड्डियां वाला ने, ते इस तो बाद जथेदार ज्ञानी हरप्रीत सिंह का भी बयान आया। उन्होंने कहा कि 2017 जो हमला सानेवाल दे विच होया उस ते अफसोस है, पर पांच मैंबरी कमेटी अगे कदे भी ढड्डियां वाला पेश नहीं होए। सो जिथे ढड्डियां वाला की नाराजगी सी उत्थे ही अकाल तख्त साहब के जथेदार का भी बयान है कि पांच मैंबरी कमेटी जो बनाई गई सी उस दे सामने ढड्डियां वाला पेश होना चाहिए, पर रणजीत सिंह ढड्डियां वाला लगातार कह रहे हैं कि मैं जेकर टीवी चैनल के सामने आके मैं डिबेट करने तैयार हाँ, पर पेश इस कमेटी के सामने नहीं होवांगा क्योंकि कितना कितने ढांचे का जिक्र होंगे कि जो ढांचा वो करप्ट हो चुके हैं। सो अजिहियां कुछ दलीलां ने रणजीत सिंह ढड्डियां वाला दियां। वो हमला होया सी, कोई भी सभ्यक मनुख जिहड़ा है वह किसी भी कतल की जिहड़ी है वह प्रशंसा नहीं कर सकता। जो हमला होया सी सरदार भुपिंदर सिंह जिहड़े है उस हमले दे विच जिहड़े कतल होए सी, ते उस वक्त सरदार अवतार सिंह मक्कल जिहड़े श्रोमणी गुरुद्वारा प्रबंधक कमेटी के प्रधान से, वह बकायदा इन्हां कोल जाके अफसोस करके आए सी। और मेरे जिते जाति जानकारी दे विच आया कि उस वेले ते जिहड़े जथेदार सी अकाल तख्त साहब उन्होंने भी जिहड़ा स्टेटमेंट दित्ती सी निखेधी कीती सी इस हमले। इस करके शुरू तो नाराज रहा भी अकाल तख्त साहब ने संप्रदाइया बाबिया पखंडिया का उत्थे बैठिया ने पक्ष पूरिया उत्थों के बंदिया ने, चाहे गुरबचन सिंह वर्गे सी जथेदार सी शबील लगी एक बंदा शरेआम दिन दिहाड़े मार दिता गया। मेरे च लखां घाटा हो सकदियां, गलतियां हो सकदियां, मेरे वास्ते थाने शिकायत हो सकती सी, अकाल तख्त ते शिकायत हुंदी भी ढड्डरियां वाला गलत बोलदा, शिकायत हुंदी, पर दिन दिहाड़े मेरा साथी कतल कर दिता गया। शबील वर्गी जिहड़ी साडी एक बड़ा परंपरा मन्नी जांदी है उहनू बदनाम कर दिता गया, पर अकाल तख्त साहिब जी दे किसी भी जथेदार वल्लों उस चीज की निखेधी नहीं की गई, टकसाल दे मुखी नू इह ताड़ना नहीं की गई। सो दोहां पासे तो बयान आए, एक पासे तो बयान आया कि पांच मैंबरी कमेटी सामने ढड्डियां वाला पेश होना चाहिए क्योंकि पांच मैंबरी कमेटी इस करके बनाई गई है क्योंकि वक् वक् जथेबंदियों वालों जो इल्जाम लगाए गए ने उस ते अपना स्पष्टीकरण भाई रणजीत सिंह ढड्डियां वाला दे सकन। एक बारी बुलाया वो नहीं आए, दूजे बारी बुलाया नहीं आए, उन्होंने बिल्कुल जवाब दिता कि असी इस कमेटी अगे पेश ही नहीं होना, तो अपना पक्ष तो रखते ना, अपना व्यू तो रखते ना। ਤੁਸੀਂ ਉਹਨਾਂ ਨੂੰ ਰਸਤਾ ਦੱਸਣਾ ਚਾਹੋਗੇ ਕਿ ਕੀ ਰਸਤੇ ਤੇ ਤੁਸੀਂ ਬੈਠ? ਦੇਖੋ ਉਹਨਾਂ ਨੂੰ ਉਸ ਕਮੇਟੀ ਅੱਗੇ ਪੇਸ਼ ਹੋ ਕੇ ਆਪਣਾ ਪੱਖ ਰੱਖਣਾ ਚਾਹੀਦਾ ਹੈ, ਜਿਹੜੇ ਉਹਨਾਂ ਤੇ ਦੋਸ਼ ਲੱਗੇ ਉਹਦੇ ਬਾਰੇ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਹੈ। ਤੇ ਇਹੀ ਸਵਾਲ ਅਸੀਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਨੂੰ ਪੁੱਛਿਆ ਕਿ ਪੰਜ ਮੈਂਬਰੀ ਕਮੇਟੀ ਸਾਹਮਣੇ ਆਖਰਕਾਰ ਪੇਸ਼ ਕਿਉਂ ਨਹੀਂ ਹੋ ਰਹੇ। ਸੋ ਉਹਨਾਂ ਕਿਹਾ ਕਿ ਜਥੇਦਾਰ ਟੀਵੀ ਚੈਨਲ ਤੇ ਆ ਕੇ ਗੱਲਬਾਤ ਕਰਨ ਤੇ ਮੇਰੇ ਖਿਲਾਫ ਦੋਸ਼ ਸਾਬਤ ਕਰਨ, ਜੇਕਰ ਕੋਈ ਗਲਤੀ ਹੋਈ ਤਾਂ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ। ਇਹ ਸਟੇਟਮੈਂਟ ਹੈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਦੀ।
अथॉरिटी दे उत्ते मोरता लग गई ना जी स्टैंप लाती मैं अज तुहाडे चैनल दे माध्यम राही कहना चाहुंदा वी मैनू तां गरंटी है जे मैं उत्थे जावांगा तां मैनू तां इन्हां ने पुछणा ही कुछ नहीं ये तां चाह पिया के पकौड़े खवा के भेजणगे वी बहुत ठीक है बस क्योंकि यह है कि तू जो अथॉरिटी है हर बंदे ते दबा पा के रखण दा एक तरीका है जिसनू पूरी तरह सियासत वरतदी है जूझ करती है अकाल तख्त साहब जी दे सिस्टम नू उहनू उहदे ते एक होर मोहर ला उहदे उत्ते आके तू मोहर ला के ते इह सिस्टम नू होर मजबूत करिए तां जो आउण वाले समें दे विच वी लोकां दे दिमाग विच दहल बनाया जा सके। गुरु हरगोबिंद साहब दे सतकार दी कोई कमी नहीं इत्थे जी उन्हां नूं इह लगदा वी मैं गलत प्रचार करदा मैं गुरु साहब बारे गलत बोलदा इंटरप्रिटेशन मेरी वक्री हो सकती है पर गुरु पातशाह बारे दस पातशाह बारे पैंतियां बारे गुरु ग्रंथ साहब पातशाह प्रति जां गुर अस्थाना प्रति दरबार साहब प्रति मेरी कोई भद्दी शब्दावली मेरी भद्दी टिप्पणी कोई हैगी है वह मैनू सुना देन चैनल ते बैठ जान मैनू दस देन भी आ तेरियां गलतियां ने इत्थे इत्थे तू बोलिया मैनू ओ नाल ही बांह फड़ के अकाल तख्त साहिब ते लै जान। अच्छा कदी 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 सो लगातार सिख धर्म दे विच सब तो वड्डा वाद इस नूं कह सकते हैं क्योंकि दोहां धिरां वल्लों बयानबाजी आ रही है एक पासे कहा जा रहा है कि दोष साबित किए जाण सो ढड्डियां वाला दी दलील है कि मैनू पंथ विचों छेकण दीआं जो साजिशां ने उह रचियां जा रही ने क्योंकि जो प्रचार किया जा रहा है वह गुरु ग्रंथ साहिब के अनुसार सिद्धांतों के अनुसार किया जा रहा पर वख-वख जथेबंदियां दे इल्जाम है कि भाई रणजीत सिंह ढड्डियां वाला शंके खड़े कर रहे हैं सो इस तरह के इल्जामबाजी की जा रही है। सो विवाद भी तुहानूं दस्सांगे आखिरकार यह विवाद शुरू कित्थों होया 2016 सानेवाल दे विच जदों भाई रणजीत सिंह ढड्डियांवाला अपने जथे नाल दीवान ते जा रहे सी उस वेले इन्हां ते हमला होया भाई भुपिंदर सिंह दी ओ असैंबली दे विच जान चली गई जिहड़ी धिर वल्लों इह हमला किया गया वह दमदमी टकसाल के कारकुन दसे गए हालांकि बाद विच दमदमी टकसाल के चीफ बाबा हरनाम सिंह धुम्मा वालों जिम्मेवारी भी ले गई उस तो बाद लगातार विवाद यह पख्या होया। सो पंथक बुद्धिजीवी चिंतित ने कि जेकर इस तरह के नाल यह विवाद जारी रहा तो ये नतीजे आखिरकार निकलेंगे की सो ढड्डियां वाला की यह भी दलील है कि जेकर पांच मैंबरी कमेटी मैनू टारगेट करके बनाई गई है तो जो फैसले पुराने ले गए डेरा सिरसा नू माफ़ी का भी जिक्र इतने भाई रणजीत सिंह ढड्डियां वाला करते हैं कि जो गलत फैसले पिछले समय के ले गए उन्होंने मसलों पर भी पांच मैंबरी कमेटी बननी चाहिए है क्योंकि टारगेट सिर्फ मैनू किया जा रहा है। तो बीते दिन असी गलबात की जथेदार श्री अकाल तख्त साहब ज्ञानी हरप्रीत सिंह नाल उन्होंने कहा कि जो हमला सानेवाल दे विच ढड्डियां वाला ते होया उसकी हमदर्दी है पर रणजीत सिंह ढड्डियां वाला नूं पंज मैंबरी कमेटी के सामने पेश होना चाहिए अपना पक्ष रखना चाहिए सो ता ही इस दा हल हो सकता है। दूजे पासे रणजीत सिंह ढड्डियां वालियां नाल भी असी गलबात की सो इस चर्चा शुरू करने तो पहला स्वागत करांगे साडे नाल डॉक्टर अमरजीत सिंह ने जो पांच मैंबरी कमेटी के मैंबर ने। डॉक्टर साहब तुहाडा स्वागत है जी पंजाब हरियाणा हिमाचल से। हाँ बहुत बहुत धन्यवाद जी। डॉक्टर साहब जिस तरह असीं चर्चा कर रहे हालांकि सेंसिटिव जिहा इशू है और पंथ के दुविधा कह सकते हैं क्योंकि एक झंडे हेठां असीं कौम नूं इकट्ठी रहने की गल करते हैं पर जो हालात बने हुए ने काफ़ी चिंताजनक ने की लगता तुहानूं? नहीं ये जोड़ा है श्री अकाल तख्त साहब वालों एक पंज मैंबरी कमेटी बनाई गई सी उस वालों बड़ी सहिरता दे नाल जोड़ा है कोशिश की जा रही है लगातार जी। पहली मीटिंग जी इस कमेटी ने 29/11/2019 अमृतसर साहब इटे की जिहदे विच पंज ही मैंबर जिहड़े सी उह शामिल होए ते कोऑर्डिनेटर साहब हाजिर सन उस मीटिंग दे विच कुछ विचारां करके जिहड़ियां भी शिकायतां आईयां सी उहदे मुताबक कुछ जिहड़ा अध्ययन करन दा ड्यूटियां भी लगियां भी देखो जो कुछ भी शिकायत दे विच नाल लगे होए ने कागज
ਉਹ ਸਾਰਿਆਂ ਦੀ ਪੜਤਾਲ ਕਰਨੀ ਸ਼ੁਰੂ ਕਰੋ ਤੇ ਨਾਲ ਉਹਨਾਂ ਨੂੰ ਜਿਹੜਾ ਹੈ ਕੋਈ ਡੇਟ ਫਿਕਸ ਕਰਕੇ ਉਹਨਾਂ ਨੂੰ ਬੁਲਾ ਲਿਆ ਜਾਵੇ ਜੀ। ਤੇ ਉਹਦੇ ਵਿੱਚ ਉਹਨਾਂ ਨੂੰ 12 ਦਸੰਬਰ ਨੂੰ ਇੱਕ ਚਿੱਠੀ ਜਿਹੜੀ ਹੈਗੀ ਆ ਭੇਜੀ ਗਈ ਤੇ ਜਿਹੜੀ ਉਹਨਾਂ ਨੇ ਆਪ ਜਿਹੜੀ ਹੈ ਦਸਤੀ ਰੂਪ ਵਿੱਚ ਜਿਹੜੀ ਹੈ ਇਹਨਾਂ ਕੋਲੇ ਪਹੁੰਚੀ ਆ ਤੇ ਇਹਨਾਂ ਨੇ ਸਾਈਨ ਕੀਤੇ ਨੇ ਉਸ ਚਿੱਠੀ ਦੇ ਉੱਤੇ ਜੀ ਤੇ ਮੇਰੇ ਕੋਲ ਪਹੁੰਚ ਗਈ ਆ। ਤੇ ਉਹਦੇ ਵਿੱਚ ਇਹਨਾਂ ਨੂੰ 22 ਦਸੰਬਰ ਨੂੰ ਜਿਹੜਾ ਅਸੀਂ ਸਮਾਂ ਨਿਸ਼ਚਿਤ ਕੀਤਾ ਗਿਆ ਸੀ ਔਰ ਉਹ ਵੀ ਇਹਨਾਂ ਦੇ ਸ਼ਹਿਰ ਦੇ ਵਿੱਚ ਪਟਿਆਲਾ ਵਿਖੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਤੇ ਅਸੀਂ ਦਿੱਤੇ ਸਮੇਂ ਤੇ ਜਿਹੜੀ ਕਮੇਟੀ ਉੱਥੇ ਪਹੁੰਚੀ ਆ ਪਰ ਸਾਰਾ ਦਿਨ ਉਡੀਕ ਕਰਨ ਤੋਂ ਬਾਅਦ ਨਾ ਇਹ ਆਪ ਨਾ ਇਹਨਾਂ ਦਾ ਕੋਈ ਨੁਮਾਇੰਦਾ ਕੋਈ ਬੰਦਾ ਉੱਥੇ ਸਾਡੇ ਕੋਲ ਕਿਸੇ ਨੇ ਅਪਰੋਚ ਨਹੀਂ ਕੀਤੀ ਤੇ ਫਿਰ ਵੀ ਉਸ ਦਿਨ ਵੀ ਜਿਹੜਾ ਹੈਗਾ ਕਮੇਟੀ ਨੇ ਫਿਰ ਵਿਚਾਰਿਆ ਵੀ ਜਿਹੜਾ ਹੈ ਇਹਨੂੰ ਬਹੁਤ ਹੀ ਸਹਿਰਤਾ ਦੇ ਨਾਲ ਵਿਚਾਰਨ ਦੀ ਲੋੜ ਆ ਇਸ ਮਸਲੇ ਨੂੰ ਤਾਂ ਕਿ ਪੰਥ ਵਿੱਚ ਕੋਈ ਦੁਬਦਾ ਜਾਂ ਜਿਹੜਾ ਹੈ ਦੁਫਾੜ ਨਾ ਪੈਦਾ ਹੋਵੇ। ਅਸੀਂ ਤਾਂ ਪਹਿਲਾਂ ਘੱਟ ਗਿਣਤੀ ਵਿੱਚ ਹੈਗੇ ਹਾਂ ਤਾਂ ਸਾਡਾ ਜਿਹੜਾ ਹੈਗਾ ਪ੍ਰਚਾਰ ਦੇ ਫੀਲਡ ਵਿੱਚ ਜਿਹੜੇ ਬੰਦੇ ਵਿਚ ਰਹੇ ਨੇ ਉਹ ਇੱਕ ਸੁਰਤਾ ਦੇ ਨਾਲ ਜਿਹੜਾ ਹੈਗਾ ਸਿੱਖੀ ਦਾ ਪ੍ਰਚਾਰ ਕਰਨ ਤਾਂ ਕਿ ਪੰਥ ਦੀ ਚੜ੍ਹਦੀ ਕਲਾ ਹੋਵੇ। ਬਿਲਕੁਲ। ਤੇ ਕਮੇਟੀ ਮੈਂਬਰਾਂ ਨੇ ਫਿਰ ਵਿਚਾਰ ਕੀਤੀ ਵੀ ਚਲੋ ਹੁਣ ਜਿਹੜੀ ਆਪਾਂ ਤਰੀਕ ਪਹਿਲਾਂ ਰੱਖ ਲਈ ਸੀ ਅਸੀਂ ਇਹਨਾਂ ਨੂੰ ਦੱਸਿਆ ਇਹ ਨਹੀਂ ਆਏ ਘੱਟੋ ਘੱਟ ਇਹਨਾਂ ਨੂੰ 10 ਦਿਨ ਪਹਿਲਾਂ ਪਤਾ ਲੱਗ ਗਿਆ ਸੀ। ਉਸ ਤੋਂ ਬਾਅਦ ਫਿਰ ਇਹ ਕਿਹਾ ਗਿਆ ਵੀ ਚਲੋ ਇਹਨਾਂ ਨੂੰ ਕਹੋ 5 ਜਨਵਰੀ ਤੱਕ 12-13 ਦਿਨ ਇਹਨਾਂ ਨੂੰ ਹੋਰ ਦਿੱਤੇ ਵੀ ਤੁਸੀਂ ਤਰੀਕ ਦੱਸ ਦਿਓ ਜਿਹੜਾ ਹੈ ਵੀ ਤੁਹਾਡੇ ਕੋਲ ਸਮਾਂ ਕਿੱਦਣ ਹੈ ਤੇ ਜਿਹੜਾ ਤੁਸੀਂ ਸਮਾਂ ਰੱਖੋਗੇ ਕਮੇਟੀ ਉਸ ਹਿਸਾਬ ਨਾਲ ਜਿਹੜੀ ਹੈਗੀ ਆਪਣੀ ਮੀਟਿੰਗ ਰੱਖ ਕੇ ਤੁਹਾਡੇ ਨਾਲ ਜਿਹੜਾ ਦਿੱਤੇ ਸਮੇਂ ਤੇ ਦਿੱਤੇ ਸਥਾਨ ਦੇ ਉੱਤੇ ਜਿਹੜਾ ਹੈਗਾ ਪਹੁੰਚ ਕੇ ਗੱਲਬਾਤ ਕਰੂਗੀ ਜਿਹੜੀ। ਪਰ ਅਜੇ ਤੱਕ ਉਹ 5 ਜਨਵਰੀ ਤੱਕ ਇਹਨਾਂ ਨੂੰ ਕਿਹਾ ਗਿਆ ਸੀ ਕੋਈ ਆਪਣਾ ਜਿਹੜਾ ਸਮਾਂ ਸਥਾਨ ਤੇ ਜਿਹੜਾ ਹੈਗਾ ਤਰੀਕ ਨਿਸ਼ਚਿਤ ਕਰਕੇ ਦੱਸ ਦਿਓ ਪਰ ਅਜੇ ਤੱਕ ਇਹਦਾ ਆਲੇ ਪਾਸਿਓਂ ਕੋਈ ਜਵਾਬ ਨਹੀਂ ਆਇਆ ਕਮੇਟੀ ਨੂੰ। ਤੇ ਡਾਕਟਰ ਸਾਹਿਬ ਜੋ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਵਿੱਚ ਪ੍ਰਾਪਤ ਹੋਈ ਹੈ ਜੋ ਵੱਖ ਵੱਖ ਸਿੱਖ ਜਥੇਬੰਦੀਆਂ ਨੇ ਦਿੱਤੀ ਹੈ ਜਿਸ ਵਿੱਚ ਢੱਡਰੀਆਂਵਾਲਾ ਤੇ ਕਥਿਤ ਤੌਰ ਤੇ ਇਲਜ਼ਾਮ ਲਗਾਏ ਗਏ ਨੇ ਕਿ ਇਸ ਮਸਲੇ ਤੇ ਜੋ ਦੀਵਾਨਾਂ ਦੇ ਵਿੱਚ ਗਲਤ ਪ੍ਰਚਾਰ ਕੀਤਾ ਜਾਂਦਾ ਇਹ ਜੋ ਜਥੇਬੰਦੀਆਂ ਦੀ ਦਲੀਲ ਹੈ। ਹਾਲਾਂਕਿ ਢੱਡਰੀਆਂਵਾਲਾ ਕਹਿੰਦੇ ਨੇ ਕਿ ਮੈਂ ਕੋਈ ਇਸ ਤਰ੍ਹਾਂ ਦਾ ਗਲਤ ਪ੍ਰਚਾਰ ਨਹੀਂ ਕੀਤਾ, ਜੇਕਰ ਸਾਬਤ ਕਰ ਦੇਣ ਤਾਂ ਮਾਫ਼ੀ ਮੰਗਣ ਨੂੰ ਮੈਂ ਤਿਆਰ ਹਾਂ। ਕੋਈ ਜਿਨ੍ਹਾਂ ਜਥੇਬੰਦੀਆਂ ਵੱਲੋਂ ਕੋਈ ਡਾਕੂਮੈਂਟਸ ਜਾਂ ਸ਼ਿਕਾਇਤ ਦਰਖਾਸਤ ਦਿੱਤੀ ਗਈ ਹੈ, ਕੋਈ ਵੀਡੀਓ ਜਾਂ ਇਸ ਮਸਲੇ 'ਤੇ ਕੋਈ ਹੋਰ ਵੀ ਅਟੈਚਮੈਂਟ ਉੱਥੇ ਕੀਤੀ ਗਈ ਹੈ, ਕੋਈ ਤੁਹਾਨੂੰ ਸਬੂਤ ਵੀ ਦਿੱਤਾ ਗਿਆ ਭਾਈ ਰਣਜੀਤ ਸਿੰਘ ਢੱਡਰੀਵਾਲਾ ਦੇ ਖਿਲਾਫ? ਬਿਲਕੁਲ, ਵੀਡੀਓਜ਼ ਵੀ ਜਿਹੜੀਆਂ ਹੈ ਨੇ ਇਹਨਾਂ ਦੇ ਜਿਹੜੇ ਦੀਵਾਨਾਂ ਦੀਆਂ ਉਹ ਦਿੱਤੀਆਂ ਗਈਆਂ ਨੇ ਨਾਲ, ਔਰ ਦੱਸਿਆ ਗਿਆ ਵੀ ਇਸ ਤਰੀਕ ਵਾਲਾ ਦੀਵਾਨ ਆ ਜਿਹੜਾ ਹੈ ਇਸ ਦੇ ਵਿੱਚ ਇਹਨਾਂ ਨੇ ਬੋਲਿਆ ਆਹ ਚੀਜ਼ ਬੋਲੀ ਹੈ, ਉਹ ਸਾਰਾ ਕੁਛ ਉਹਨਾਂ ਨੇ ਨਾਲ ਲਾ ਕੇ ਦਿੱਤਾ ਹੋਇਆ ਜਿਹੜਾ। ਤੇ ਦਰਸ਼ਕ ਸੁਣਨਾ ਚਾਹੁੰਦੇ ਨੇ ਕਿ ਆਖਿਰਕਾਰ ਦਿੱਕਤ ਕਿੱਥੇ ਸੀ, ਜਿਸ ਤਰ੍ਹਾਂ ਉਹਨਾਂ ਨੇ ਮੈਂਸ਼ਨ ਕਰ ਦਿੱਤਾ, ਦਰਖਾਸਤ ਦਿੱਤੀ ਕਿ ਭਾਈ ਰਣਜੀਤ ਸਿੰਘ ਢੱਡਰੀਆਂਵਾਲਾ ਨੇ ਇਸ ਦੀਵਾਨ ਦੇ ਵਿੱਚ ਗਲਤ ਪ੍ਰਚਾਰ ਕੀਤਾ, ਤਾਂ ਦਰਸ਼ਕ ਸੁਣਨਾ ਚਾਹੁੰਦੇ ਨੇ ਉਹਦੇ ਵਿੱਚ ਹੁਣ ਕਮੇਟੀ ਮੈਂਬਰ ਜਿਹੜੇ ਆ ਸਮੁੱਚੇ ਰੂਪ ਦੇ ਵਿੱਚ ਬੈਠ ਕੇ ਵਿਚਾਰਦੇ ਨੇ ਇਸ਼ੂ ਜਿਹੜੇ ਹੈਗੇ ਉਹਦੀ ਰਿਪੋਰਟ ਜਿਹੜੀ ਆ ਅਕਾਲਤਾ ਸਾਹਿਬ ਤੇ ਪੇਸ਼ ਕਰ ਦਿੱਤੀ ਜਾਣੀ ਆ। ਜੇਕਰ ਇਹ ਨਹੀਂ ਆਉਂਦੇ ਹੁਣ ਜਿਹੜਾ ਹੈਗਾ ਹੋਰ ਕੋਈ ਨਾ ਕੋਈ ਸਮਾਂ ਉਡੀਕ ਕਰਾਂਗੇ, ਹੁਣ ਬੰਦੇ ਬਾਹਰ ਗਏ ਹੋਏ ਨੇ, ਲੋਕਡਾਊਨ ਹੋ ਗਿਆ, ਜਦ ਸਾਡੀ ਲਾਸਟ ਮੀਟਿੰਗ ਜਿਹੜੀ ਹੋਈ ਆ ਉਹ ਲੁਧਿਆਣੇ ਹੋਈ ਸੀ 2 ਫਰਵਰੀ ਨੂੰ, ਉਸ ਤੋਂ ਬਾਅਦ 1-2 ਮੈਂਬਰ ਜਿਹਨੇ ਬਾਹਰ ਜਾਣਾ ਸੀ ਉਹ USA ਗਏ ਹੋਏ ਨੇ, ਵਾਪਸ ਨਹੀਂ ਆ ਸਕੇ ਲੋਕਡਾਊਨ ਕਰਕੇ, ਤੇ ਜਦੋਂ ਵਾਪਸ ਆ ਜਾਂਦੇ ਨੇ ਸਾਰਾ ਕੁਛ ਜਿਹੜਾ ਹੈ ਤਿਆਰ ਹੋ ਰਿਹਾ, ਔਰ ਜੋ ਵੀ ਹੈ ਜੋ ਕੁਛ ਵੀ ਇਹਨਾਂ ਨੇ ਬੋਲਿਆ ਹੋਇਆ ਕਿਹੜੀ ਵੀਡੀਓ 'ਚ ਬੋਲਿਆ ਔਰ ਕਿੰਨੇ ਡਿਊਰੇਸ਼ਨ ਦੀ ਹੈ ਜਿਹੜੀ ਉਹ ਵੀਡੀਓ ਜਿਹੜੀ ਹੈ, ਕਿਸ ਤਰੀਕ ਦੀ ਹੈਗੀ ਆ, ਦੀਵਾਨ ਜਿਹੜਾ ਹੈ ਕਿੱਥੇ ਕਿਹੜੇ ਪਿੰਡ ਲੱਗਾ ਹੋਇਆ, ਜਿਹੜਾ ਸਾਰਾ ਕੁਛ ਡਿਟੇਲ 'ਚ ਹੋਊਗਾ ਉਹਦਾ ਜ਼ਿਕਰ ਜਿਹੜਾ ਹੈ ਸਬੂਤ ਜਿਹੜੇ। ਡਾਕਟਰ ਸਾਹਿਬ ਕੋਈ ਸਪੈਸਿਫਿਕ ਤੌਰ 'ਤੇ ਦੱਸ ਸਕਦੇ ਹੋ ਕਿ 5-ਮੈਂਬਰੀ ਕਮੇਟੀ? ਨਹੀਂ, ਅਜੇ ਨਹੀਂ, ਅਸੀਂ ਕੁਛ ਨਹੀਂ ਜਿਹੜਾ ਹੈ ਮੀਡੀਆ 'ਚ ਨਹੀਂ ਅਸੀਂ ਜਾਣਾ ਚਾਹੁੰਦੇ, ਅਸੀਂ ਕਿਉਂ ਅਸੀਂ ਚਾਹੁੰਦੇ ਹਾਂ ਵੀ ਜੋ ਵੀ ਗੱਲ ਹੈ ਇੱਕ ਬੈਠ ਕੇ ਜੇ ਆਉਂਦੇ ਨੇ ਇਹ ਤੇ ਮਸਲਾ ਸਾਨੂੰ ਪੂਰਾ ਯਕੀਨ ਆ ਭਰੋਸਾ ਆ ਕਿ ਕੋਈ ਗੱਲੇ ਹੀ ਨਹੀਂ ਬਹੁਤ ਛੇਤੀ ਹੱਲ ਹੋ ਜਾਊਗਾ। ਨਹੀਂ ਪਰ ਉਹ ਤਾਂ ਕਹਿੰਦੇ ਨੇ ਕਿ ਮੈਂ ਜਾਵਾਂਗਾ ਨਹੀਂ, ਮੈਂ 5-ਮੈਂਬਰੀ ਕਮੇਟੀ ਦੇ ਸਾਹਮਣੇ ਪੇਸ਼ ਨਹੀਂ ਹੋਵਾਂਗਾ ਕਿਉਂਕਿ ਪਿਛਲੇ ਜੋ ਵਿਵਾਦ ਨੇ, ਭਾਵੇਂ ਹੋਰ ਤਮਾਮ ਵਿਵਾਦਾਂ ਦਾ ਜ਼ਿਕਰ ਕਰੀਏ, ਐਡੀ ਛੋਟੀ ਆਪਣੀ ਦ੍ਰਿਸ਼ਟੀ ਨਹੀਂ ਰੱਖਣੀ ਚਾਹੀਦੀ ਜੀ। ਜਦੋਂ ਦਾ ਹੁਣ ਸ਼੍ਰੋਮਣੀ ਕਮੇਟੀ ਬਣੀ ਆ 1925 ਤੋਂ ਬਾਅਦ, ਐਕਟ ਤੋਂ ਬਾਅਦ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਹੀ ਜਿਹੜੇ ਜਹੇਦਾਰ ਥਾਪਦੀ ਆਈ ਆ, ਉਸ ਤੋਂ ਪਹਿਲਾਂ ਵੀ ਜਿਹੜਾ ਹੈ ਇੱਕ ਹੁਣ ਭੁਲੇਖਾ ਖੜਾ ਕੀਤਾ ਜਾ ਰਿਹਾ ਵੀ ਜਹੇਦਾਰ ਜਿਹੜੇ ਹੈਗੇ ਆ ਕਈ ਬੜੇ ਆਪਣੇ ਮਨ ਦੇ ਵਿੱਚ ਭਰਮ ਪਾਲ ਰਹੇ ਨੇ, ਹੁਣ ਅਕਾਲ ਤਖ਼ਤ ਸਾਹਿਬ ਦੇ ਖਿਲਾਫ ਜਹੇਦਾਰਾਂ ਦੇ ਖਿਲਾਫ ਲੋਕ ਬੋਲਣ ਲੱਗ ਪਏ ਨੇ, ਇਹ ਇਹਨਾਂ ਦਾ ਵਹਿਮ ਆ। ਜੇ ਕੋਈ ਬੰਦਾ ਅਕਾਲ ਤਖ਼ਤ ਸਾਹਿਬ ਤੇ ਬੈਠ ਕੇ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਫੈਸਲਾ ਜਾਂ ਆਦੇਸ਼ ਦਾ ਸੰਦੇਸ਼ ਜਾਂ ਆਦੇਸ਼ ਜਿਹੜਾ ਜਾਰੀ ਨਹੀਂ ਕਰੂਗਾ, ਉਹ ਸੰਗਤ ਨੇ ਕਦੇ ਵੀ ਪ੍ਰਵਾਨ ਨਹੀਂ ਕੀਤਾ। ਸਾਡੇ ਕੋਲ ਇਤਿਹਾਸ ਦੇ ਵਿੱਚ ਸਾਹਮਣੇ ਆ ਵੀ ਅਰੂੜ ਸਿੰਘ ਨੇ ਜਿਹੜਾ ਹੈਗਾ ਉਸ ਵੇਲੇ ਜਲ੍ਹਿਆਂਵਾਲੇ ਬਾਗ ਦੇ ਜਨਰਲ ਡਾਇਰ ਨੂੰ ਜਿਹੜਾ ਸਰੋਪਾ ਦੇ ਦਿੱਤਾ, ਸਿੱਖਾਂ ਨੇ ਪ੍ਰਵਾਨ ਕਰ ਲਿਆ ਸੀ ਉਹਨੂੰ, ਸਿੱਖਾਂ ਨੇ ਪ੍ਰਵਾਨ ਕੀਤਾ ਉਸ ਗੱਲ ਨੂੰ। ਵੱਜ ਘਾਟ ਦੇ ਖਿਲਾਫ ਉਹਨੇ ਜਿਹੜਾ ਹੈਗਾ ਹੁਕਮਨਾਮਾ ਜਾਰੀ ਕੀਤਾ ਵੀ ਦੇਸ਼ ਭਗਤ ਨਹੀਂ ਹੈਗੇ, ਗਦਾਰ ਨੇ ਇਹ ਜਿਹੜੇ ਹੈਗੇ ਆ ਜਿਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਸੀ, ਤੇ ਨਹੀਂ ਮੰਨਿਆ ਕੌਮ ਨੇ।
ਤੇ ਅੱਜ ਵੀ ਜਿਹੜਾ ਹੈਗਾ ਜਿਹੇ ਜਿਹੇ ਦਾ ਲਈਏ ਗੱਲ ਕਰ ਰਹੇ ਨੇ ਗਿਆਨੀ ਗੁਰਬਚਨ ਸਿੰਘ ਦੀ ਉਹਨਾਂ ਨੇ ਜਦੋਂ ਭਾਈ ਰਾਜੋ ਉਹਨਾਂ ਦੀ ਗੱਲ ਆਈ ਪੂਰੇ ਵਿਸ਼ਵ ਦੇ ਸਿੱਖਾਂ ਨੇ ਜਿਹੜਾ ਉਹਨਾਂ ਦਾ ਦੇਸ਼ ਮੰਨਿਆ ਵੀ ਅੱਜ ਜਿਹੜਾ ਹੈ ਸਾਰਿਆਂ ਨੇ ਕੇਸਰੀ ਨਿਸ਼ਾਨ ਸਭ ਲਾਉਣੇ ਨੇ ਤੇ ਆਪਣਾ ਰੋਸ ਪ੍ਰਗਟਾਵਾ ਕਰਨਾ ਕੱਲਾ ਹਿੰਦੁਸਤਾਨ ਨਹੀਂ ਵਿਦੇਸ਼ਾਂ ਤੱਕ ਹਰ ਸਿੱਖ ਨੇ ਜਿਹੜਾ ਉਸ ਦੇਸ਼ ਦੀ ਪਾਲਣਾ ਕੀਤੀ ਹੈ ਚਾਹੇ ਉਹ ਸਰਸੇਵਾਲ ਦਾ ਜਿਹੜਾ ਬਹੁਤ ਵੱਡੀ ਗਲਤੀ ਕਰ ਚੁੱਕੇ ਸੀ ਉਸ ਦੇ ਬਾਵਜੂਦ ਵੀ ਜਦੋਂ ਉਸ ਕਿਸਮ ਦੀ ਕੋਈ ਗੱਲ ਦਿੰਦੇ ਨੇ ਨਾਲ ਜਿਹੜਾ ਸੰਦੇਸ਼ ਜਿਹੜਾ ਹੈਗਾ ਜਦੋਂ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਕੋਈ ਸੰਦੇਸ਼ ਆਦੇਸ਼ ਆਉਂਦਾ ਉਹ ਹਰ ਸਿੱਖ ਜਿਹੜਾ ਹੈਗਾ ਬੜੀ ਖੁਸ਼ੀ ਦੇ ਨਾਲ ਪ੍ਰਵਾਨ ਕਰਦਾ ਤੇ ਇਹ ਇੱਕ ਭੁਲੇਖਾ ਆ ਵੀ ਸ਼ਾਇਦ ਜਿਹੜਾ ਹੈਗਾ ਹੁਣ ਸ਼੍ਰੋਮਣੀ ਕਮੇਟੀ ਲਾਉਂਦੀ ਆ ਇਹ ਤੇ ਇਸ ਜਥੇਦਾਰਾਂ ਕੋਲੇ ਸ਼੍ਰੋਮਣੀ ਕਮੇਟੀ ਦੇ ਲਾਏ ਜਥੇਦਾਰਾਂ ਕੋਲੇ ਇਸ ਦੇਸ਼ ਦਾ ਰਾਸ਼ਟਰਪਤੀ ਵੀ ਹਾਜ਼ਰ ਹੋਇਆ ਇਸ ਦੇਸ਼ ਦਾ ਗ੍ਰਹਿ ਮੰਤਰੀ ਵੀ ਇੱਥੇ ਆ ਕੇ ਹਾਜ਼ਰ ਹੋਇਆ ਇਸ ਪੰਜਾਬ ਸਟੇਟ ਦਾ ਮੁੱਖ ਮੰਤਰੀ ਵੀ ਇੱਥੇ ਸੁਰਜੀਤ ਸਿੰਘ ਬਨਾਲ ਆ ਕੇ ਹਾਜ਼ਰ ਹੋਇਆ ਤੇ ਇਹ ਐਵੇਂ ਇੱਕ ਬਹਾਨਾ ਆ ਜਿਹੜਾ ਹੈਗਾ ਵੀ ਮੈਨੂੰ ਕੱਢ ਦੇਣਾ ਮੈਨੂੰ ਛੇਕ ਦੇਣਾ ਤੇ ਜੇ ਛੇਕਣਾ ਹੁੰਦਾ ਉਹਨੇ ਤਾਂ ਫਿਰ ਇੰਨਾ ਟਾਈਮ ਥੋੜਾ ਲਾਉਂਦੇ ਹੁੰਦੇ ਨੇ ਉਹ लगातार दलीलें मेरे सहयोगी जगदीप संधू भी मेरे नाल जुड़ चुके ने वो भी कुछ सवाल इस मसले पर कर रहे हैं पर डॉक्टर साहब मेरा सवाल यह है कि चलो मनिया गया कि कुछ पुराने मसले सी पर डेरा सरसा के प्रमुख गुरमीत सिंह राम रहीम नू मुआफ़ी देने का मसला भी काफ़ी चर्चित रहा है तुहाडे ध्यान दे विच होगा जिस तरह तुसीं कहा कि ज्ञानी गुरबचन सिंह जी उस वेले जथेदार सी सो इस मसले पर भी ढड्डरियां वाले की दलील है कि एक कमेटी बनाई जा सकती सी क्योंकि सेंसिटिव जिहा मसला है ਉਹ ਜਦੋਂ ਕੌਮ ਨੇ ਪ੍ਰਵਾਨ ਹੀ ਨਹੀਂ ਕੀਤਾ ਰੱਦ ਕਰਤਾ ਉਸ ਵੇਲੇ ਜਿਹੜਾ ਵਾਪਸ ਲੈਣਾ ਪੈ ਗਿਆ ਉਹ ਤੇ ਹੁਣ ਗਾਹ ਕਮੇਟੀਆਂ ਕੀ ਬਣਨਗੀਆਂ ਜਿਸ ਚੀਜ਼ ਨੂੰ ਕੌਮ ਫੈਸਲੇ ਨੂੰ ਪ੍ਰਵਾਨ ਹੀ ਨਹੀਂ ਕਰਦੀ ਉਸ ਵੇਲੇ ਰੱਦ ਕਰ ਦਿੰਦੀ ਆ ਤੁਰਤੇ ਜਿਹੜਾ ਹੈਗਾ ਉਹ ਕਿਸੇ ਨੇ ਕਿਵੇਂ ਕੀਤਾ ਜੋ ਕੀਤਾ ਜਿਹੜਾ ਹੈਗਾ ਕੌਮ ਪ੍ਰਵਾਨ ਹੀ ਨਹੀਂ ਕਰਦੀ ਹੁੰਦੀ ਇਹੋ ਜਿਹੇ ਮਸਲਿਆਂ ਤੇ ਜਦੋਂ ਕੋਈ ਗਲਤ ਫੈਸਲਾ ਹੋ ਜਾਂਦਾ ਇਹ ਥੋੜਾ ਕੋਈ ਗਲਤ ਆ ਸਭ ਦਾ ਨਾਂ ਕੋਈ ਗਲਤ ਵਰਤ ਕੇ ਜਿਹੜਾ ਹੈਗਾ ਕਿਸੇ ਨੂੰ ਡਰਾ ਲਊਗਾ ਧੌਂਸ ਦੇ ਲਊਗੇ ਤੇ ਐਵੇਂ ਜਿਹੜੀਆਂ ਹੈਗੀਆਂ ਨੇ ਬਹੁਤ ਕੱਚੀਆਂ ਪਿੱਲੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਵੀ ਸਾਨੂੰ ਛੇਕਣ ਦੀ ਤਿਆਰੀ ਆ ਐਂ ਕਰ ਦੇਣਾ ਆ ਕਰ ਦੇਣਾ ਕੋਈ ਕਿਸੇ ਨੇ ਕੁਛ ਨਹੀਂ ਕਰਨਾ ਬਹੁਤ ਹੀ ਜਿਹੜਾ ਸਾਡੀਆਂ ਜੇ ਮੀਟਿੰਗ ਦੀਆਂ ਕਾਰਵਾਈਆਂ ਚਲੋ ਅਸੀਂ ਬਾਹਰ ਨਹੀਂ ਦੱਸ ਸਕਦੇ ਜੇ ਉਹ ਰਿਟਰਨ ਦੇਖਣੀਆਂ ਹੁਣ ਕਿਸੇ ਬੰਦੇ ਨੇ ਆ ਕੇ ਤੁਸੀਂ ਪੜ੍ਹ ਕੇ ਦੇਖ ਲਓ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਕੀ ਲਿਖਿਆ ਕੀ ਗਲਤਾਂ ਸਾਨੂੰ ਸਿਫਾਰਿਸ਼ ਕੀਤੀ ਆ ਜਿਹੜੀ ਪਟਿਆਲੇ ਮੀਟਿੰਗ ਹੋਈ ਆ ਉਸ ਤੋਂ ਬਾਅਦ ਦੇ ਨਹੀਂ ਵੀ ਆਏ ਤੇ ਜੇ ਮਤਲਬ ਇਹ ਨਹੀਂ ਆਏ ਸੀ ਸਾਡੇ ਵਾਸਤੇ ਜੇ ਉਹਨਾਂ ਨੇ ਸਾਨੂੰ ਇਸ਼ਾਰਾ ਕੀਤਾ ਹੁੰਦਾ ਮੈਨੂੰ ਛੇਕਣਾ ਆ ਤਾਂ ਅਸੀਂ ਉਦੋਂ ਹੀ ਲਿਖ ਦਿੰਦੇ ਭਾਈ ਅਸੀਂ ਛੇਕ ਦਿੰਦੇ ਆ ਛੇਕ ਦੋ ਵੀ ਠੀਕ ਹੈ ਕਮੇਟੀ ਠੀਕ ਹੈ ਡਾਕਟਰ ਸਾਹਿਬ ਬਣੇ ਰਹੇ ਹੋ ਸੰਧੂ ਸਾਹਿਬ ਵੀ ਸਾਡੇ ਨਾਲ ਨੇ ਮੇਰੇ ਐਸੋਸੀਏਟ ਐਡੀਟਰ ਨੇ ਤੇ ਸੰਧੂ ਸਾਹਿਬ ਤੁਸੀਂ ਦੋਹਾਂ ਪੱਖਾਂ ਦਾ ਇਸ ਮਸਲੇ ਤੇ ਕਿੱਦਾਂ ਦੇਖਦੇ ਹੋ ਤੁਸੀਂ ਗੱਲਬਾਤ ਕੀਤੀ ਭਾਈ ਰਣਜੀਤ ਸਿੰਘ ਢੱਡਰੀਆਂਵਾਲਾ ਨਾਲ ਤੇ ਬਿਆਨ ਜਥੇਦਾਰ ਸਾਹਿਬ ਦਾ ਵੀ ਆਇਆ ਬਿਲਕੁਲ ਮੈਂ ਡਾਕਟਰ ਸਾਹਿਬ ਅਸੀਂ ਦੇਖਿਆ ਕਿ ਇੱਕ ਗੰਭੀਰ ਸੰਕਟ ਕੌਮ ਲਈ ਖੜਾ ਹੋਇਆ ਪਿਛਲੇ ਕਰੀਬ 3-4 ਸਾਲ ਤੋਂ ਔਰ ਆਪਾਂ ਨੂੰ ਇਸ ਗੱਲ ਦੀ ਵੀ ਸ਼ਲਾਘਾ ਕਰਨੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਭਾਈ ਰਣਜੀਤ ਸਿੰਘ ਹੋਣਾ ਨੇ ਕਿਹਾ ਕਿ ਮੈਂ ਬਿਲਕੁਲ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣ ਵਾਲਾ ਹੋਣਾ ਚਾਹੁੰਦਾ ਲੇਕਿਨ ਮੈਨੂੰ ਇੱਕ ਉਹੋ ਜਿਹਾ ਮਾਹੌਲ ਮਿਲੇ ਸਭ ਨੂੰ ਪਤਾ ਹੈ ਜੀ ਜਿਸ ਤਰ੍ਹਾਂ ਡੇਰਾ ਸਿਰਸਾ ਵਾਲੇ ਨੂੰ ਉੱਥੋਂ ਮਾਫ਼ੀ ਦਿੱਤੀ ਗਈ ਔਰ ਉਸ ਕਰਕੇ ਕਿਤਨਾ ਕਿਤੇ ਜਿਹੜਾ ਇੰਸਟੀਟਿਊਸ਼ਨ ਅਕਾਲ ਤਖਤ ਜਿਹੜਾ ਉਹਨਾਂ ਬਾਰੇ ਕਿਸੇ ਨੂੰ ਵੀ ਕਿੰਤੂ ਪਰੰਤੂ ਕਹਿਣ ਦਾ ਕੋਈ ਹੱਕ ਨਹੀਂ ਹੈ ਮੇਰੇ ਖਿਆਲ ਨਾਲ ਹਰ ਸਿੱਖ ਨੂੰ ਹਰ ਪੰਜਾਬੀ ਨੂੰ ਉਹਦੀ ਪੂਰੀ ਆਸਥਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਲੇਕਿਨ ਜਿਸ ਤਰ੍ਹਾਂ ਦੇ ਫੈਸਲੇ ਹੋਏ ਆ ਉਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਮਨ 'ਚ ਇੱਕ ਸ਼ੰਕਾ ਬਣੀ ਹੋਈ ਆ ਕਿ ਆਖਿਰ ਵਜ੍ਹਾ ਕੀ ਹੈ ਕਿਉਂ ਵਾਰ ਵਾਰ ਇਹੋ ਜਿਹੇ ਫੈਸਲੇ ਲਏ ਜਾਂਦੇ ਆ ਕਿ ਉਹ ਪੋਲੀਟੀਕਲ ਫੈਸਲੇ ਹੁੰਦੇ ਆ ਔਰ ਸ਼ਾਇਦ ਇਸੇ ਕਰਕੇ ਜਿਹੜੇ ਭਾਈ ਰਣਜੀਤ ਸਿੰਘ ਨੇ ਉਹ ਜਿਹੜੇ ਆ ਵਾਰ ਵਾਰ ਸਵਾਲ ਉਠਾ ਰਹੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਬਾਰੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਤੱਕ ਜਿਹੜੇ ਬੰਦੇ ਸਮਰਪਿਤ ਨੇ ਪੰਥ ਨੂੰ ਉਹ ਵਡੇਰੇ ਹਿੱਟਾਂ ਨੂੰ ਸਾਹਮਣੇ ਰੱਖਦੇ ਹੋਏ ਹਰ ਬੰਦਾ ਹਾਜ਼ਰ ਹੁੰਦਾ ਰਿਹਾ ਵਾਪਸ ਆ ਰਹੀ ਮੈਂ ਕੁਝ ਨਹੀਂ ਬੋਲ ਰਿਹਾ ਜੀ ਜੀ ਸਿਰਫ ਕੁਝ ਬੰਦੇ ਜਿਹੜੇ ਹੈਗੇ ਆ ਤੇਜਾ ਸਿੰਘ ਭਸੌੜੀਆ ਸੀ ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਹੀ ਇੱਕ ਚੰਗਾ ਰੱਖ ਰਿਹਾ ਸੀ ਜਦੋਂ ਡੀਰੇਲ ਹੋ ਗਿਆ ਉਸ ਤੋਂ ਬਾਅਦ ਉਹ ਵੀ ਜਿਹੜਾ ਸੀ ਛੇਕਿਆ ਗਿਆ ਪਰ ਛੇਕਿਆ ਬਾਅਦ ਚ ਗਿਆ ਪਹਿਲਾਂ ਨੀ ਬੜਾ ਮਾਨਤਾ ਨੇ ਮਿਲਿਆ ਸਤਿਕਾਰ ਵੀ ਦਿੰਦੀ ਆ ਸੰਗਤ ਸਭ ਕੁਛ ਕਰਦੀ ਆ ਲੇਕਿਨ ਜਦੋਂ ਆਪਣੀ ਲਾਈਨ ਤੋਂ ਟਰੈਕ ਤੋਂ ਪਾਸੇ ਕੋਈ ਚਲੇ ਜਾਂਦਾ ਜਿਹੜਾ ਹੈਗਾ ਵੀ ਇੱਥੇ ਕੋਈ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਜਿਹੜੀਆਂ ਹੈਗੀਆਂ ਗਾਹਕ ਬੰਦੇ ਨੂੰ ਸਜ਼ਾ ਦਿੱਤੀ ਜਾਣੀ ਹੁੰਦੀ ਆ ਬਹੁਤ ਸਾਰੇ ਬੰਦੇ ਜਿਹੜੇ ਹੈਗੇ ਇੱਥੇ ਸਨਮਾਨਿਤ ਵੀ ਕੀਤੇ ਗਏ ਨੇ ਤੇ ਜੇ ਕਿਸੇ ਸ਼ਿਕਾਇਤ ਆਉਂਦੀ ਹੈ ਤੇ ਇੱਕ ਸਿੱਖ ਹੋਣ ਦੇ ਨਾਤੇ ਮਤਲਬ ਜਿਹੜਾ ਸੱਚਾ ਸਿੱਖ ਹੈਗਾ ਉਹ ਇਹ ਨਹੀਂ ਦੇਖਦਾ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਸੰਤ ਜਰਨੈਲ ਸਿੰਘ ਤੋਂ ਵੱਡਾ ਤਾਂ ਕੋਈ ਨਹੀਂ ਸੀ ਨਾ ਚੱਲ ਰਿਹਾ ਸਾਡਾ ਹਫ਼ਤਾ ਜਿਹੜਾ ਹੈਗਾ ਘੱਲੂਘਾਰੇ ਵਾਲਾ ਉਸ ਵੇਲੇ ਦੇ ਜਹੇਦਾਰ ਨੇ ਇੱਕ ਆਦੇਸ਼ ਜਾਰੀ ਕਰਤਾ ਵੀ ਦਰਬਾਰ ਸਾਹਿਬ ਦੇ ਅੰਦਰ ਹਥਿਆਰ ਲੈ ਕੇ ਮੱਥਾ ਟੇਕਣ ਆਉਣਾ ਗਲਤ ਆ ਠੀਕ ਠੀਕ ਹੈ ਸੰਤ ਜਰਨੈਲ ਸਿੰਘ ਨੇ ਉਸ ਤੋਂ ਬਾਅਦ ਕਦੀ ਵੀ ਦਰਬਾਰ ਸਾਹਿਬ ਦੀ ਪ੍ਰਕਰਮਾ ਚ ਐਂਟਰ ਨਹੀਂ ਹੋਏ ਆਪਣੇ ਇੱਕ ਸਾਈਡ ਤੋਂ ਆ ਕੇ
लगातार देखा जा रहा है कि आखिरकार बनेगा की, क्योंकि एक पासे तो बयान आंदा है तो दूजे पासे तो भी प्रतिक्रिया आनी लाजमी बन जाती है। सो एक पासे कहा जा रहा है कि पांच मैंबरी कमेटी के सामने पेश होना जरूरी है, पर भाई रणजीत सिंह ढड्डरीवाला की दलील है कि जेकर मेरे मामले ते पांच मैंबरी कमेटी बना दिती तो पुराने जो मामले जो डिसीजन ले गए जथेदारा वालों उस मसले पर भी कमेटी का गठन होना चाहिए। इस प्रोग्राम के विच नहीं तो तकलीफ नहीं हुई, यानी कि कृष्ण सिंह इजाजत, धन्यवाद।